हाँ जी वीरो, ट्रैक्टर मेला यूट्यूब चैनल 'ਚ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਲਾਲ ਰੰਗ ਦੇ ਬਟਨ ਨੂੰ ਦੱਬ ਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਿਓ ਤਾਂ ਕਿ ਸਾਡੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ। ਤੇ ਨਾਲ ਹੀ ਆ ਸਾਡਾ WhatsApp ਨੰਬਰ ਹੈ ਜੀ 9877988446। ਇਹਦੇ ਉੱਤੇ ਤੁਸੀਂ ਆਪਣੀ ਮਸ਼ੀਨਰੀ, ਪਲਾਟ, ਕੋਠੀਆਂ, ਜ਼ਮੀਨ ਦੀ 5 ਤੋਂ 7 ਫੋਟੋਆਂ ਜਾਂ 1 ਮਿੰਟ ਦੀ ਵੀਡੀਓ ਬਣਾ ਕੇ ਸਾਡੇ WhatsApp ਨੰਬਰ ਤੇ ਸਾਰੀ ਜਾਣਕਾਰੀ ਦੇ ਕੇ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਅਸੀਂ ਆਪਣੇ ਚੈਨਲ ਤੇ ਲਗਾ ਦੇਵਾਂਗੇ ਜੀ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਅੱਜ ਅਸੀਂ ਲੈ ਕੇ ਆਏ ਨਿਊ ਹਾਲੈਂਡ 3630 ਟਰੈਕਟਰ ਵਿਕਾ हुआ 2015 ਮਾਡਲ ਹੈ, 5,60,000 ਰੇਟ, ਏਰੀਆ ਪਿੰਡ ਭੈਣੀ ਫੱਤਾ ਬਰਨਾਲਾ, 81,463 16,827 ਇਸ ਨੰਬਰ ਤੇ ਖਰੀਦ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਪਹਿਲਾਂ ਝੋਟੀ ਵਿਕਾਊ ਏਰੀਆ ਕੋਠੇ ਢਾਬਾਂ ਵਾਲੇ ਮੁਕਤਸਰ ਸਾਹਿਬ, ਰੇਟ 1 ਲੱਖ ਹੈ ਜੀ। 62,841 57,040 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਹਿਲਾਂ ਝੋਟੀ ਹੈ ਜਿਹੜੀ ਖਰੀਦ ਸਕਦੇ ਹੋ। ਤੇ ਅੱਗੇ ਗੱਲ ਕਰਦੇ ਹਾਂ ਜੀ ਰੋਟਾਵੇਟਰ ਵਿਕਾਊ ਹੈ 2018 ਮਾਡਲ ਹੈ, ਰੇਟ ਇਹਦਾ 95,000, ਏਰੀਆ ਬਰਨਾਲਾ। ਇੱਕ ਕਾਚੇ ਵੱਢਣ ਵਾਲਾ ਪੱਖਾ ਵਿਕਾਊ ਹੈ 2015 ਮਾਡਲ, ਰੇਟ 45,000। 75,278 67,104 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋਨੇ ਸੰਦ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ ਦੂਜੇ ਸੂਏ ਗੱਭਣ ਗਾਂ ਵਿਕਾਊ ਹੈ, ਦੁੱਧ ਹੈ 14 ਲੀਟਰ, ਰੇਟ ਹੈਗਾ 40,000 ਡਿਮਾਂਡ। 3 ਮੁਰਗੀਆਂ ਤੇ 1 ਮੁਰਗਾ ਵਿਕਾਊ, ਏਰੀਆ ਡੱਬ ਵਾਲੀ ਸਿਰਸਾ ਹਰਿਆਣਾ। 97,803 10,345 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ ਦੂਜੇ ਸੂਏ ਝੋਟੀ ਵਿਕਾਊ ਹੈ ਸੂਣ ਵਾਲੀ ਹੈ, ਰੇਟ 1 ਲੱਖ ਹੈ, ਏਰੀਆ ਜੀ ਪਿੰਡ ਰੋਡੇ ਮੋਗਾ। 78,143 07399 ਇਸ ਨੰਬਰ ਤੇ ਖਰੀਦ ਸਕਦੇ। ਅੱਗੇ ਜੀ ਪਿਓਰ ਮੋਹਰਾ ਨਸਲ ਦੀ ਝੋਟੀ ਵਿਕਾਊ ਹੈ, ਦੁੱਧ ਹੈਗਾ ਜੀ 15 ਲੀਟਰ, 2-3 ਦਿਨ ਸੂਣ ਚ ਨੇ, ਰੇਟ 1,20,000 ਹੈ। 62,841 10,580 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ HMT 5911 ਟਰੈਕਟਰ ਵਿਕਾਊ ਹੈ, ਮਾਡਲ 97 ਜੀ, ਰੇਟ ਹੈਗਾ 2,35,000, MP ਨੰਬਰ ਹੈ 79,749 42,303 ਇਸ ਨੰਬਰ ਤੇ ਫੋਨ ਕਰਕੇ ਤੁਸੀਂ HMT 5911 ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਅੱਗੇ ਝੋਟੀ ਵਿਕਾਊ ਹੈ ਚੱਕ ਰਾਮ ਸਿੰਘ ਵਾਲਾ ਬਠਿੰਡਾ, ਏਰੀਆ 1,15,000, ਰੇਟ ਹੈ 99,143 95,886 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਤੇ ਅੱਗੇ ਜੀ ਮਹਿੰਦਰਾ 365 ਟਰੈਕਟਰ ਵਿਕਾਊ 1996 ਮਾਡਲ, ਰੇਟ ਹੈ ਜੀ 2,60,000, ਟਾਇਰ ਨਵੇਂ ਹੈ, ਏਰੀਆ ਜੀ ਪਿੰਡ ਬੱਸੋਬਾਲ ਸੁਲਤਾਨਪੁਰ ਲੋਧੀ। 98,150 84,035 ਤੇ ਅੱਗੇ ਹੈ ਜੀ ਦੁਰਮਟ ਮਸ਼ੀਨ ਵਿਕਾਊ ਆ 2021 ਮਾਡਲ, ਟਾਇਰ ਨਵੇਂ ਨੇ, ਏਰੀਆ ਫਾਜ਼ਿਲਕਾ, ਰੇਟ ਹੈਗਾ ਜੀ 70,000 75,893 13,725 ਤੇ ਅੱਗੇ ਗੱਲ ਕਰਦੇ ਹਾਂ ਜੌਨ ਡੀਅਰ 5103 ਟਰੈਕਟਰ ਵਿਕਾਊ ਆ ਮਾਡਲ 2006 ਹੈ ਜੀ, PV ਨੰਬਰ ਹੈ, ਰੇਟ 1,85,000, ਏਰੀਆ ਜੀ ਪਿੰਡ ਖੋਖਰ। 78,890 56,626 ਤੇ ਅੱਗੇ ਜੀ 2 ਕੰਪਿਊਟਰ ਕਰਾਹੇ ਵਿਕਾਊ ਨੇ, ਇੱਕ ਦਾ ਮਾਡਲ ਹੈਗਾ 2021, ਇਹਦਾ ਰੇਟ ਹੈ 2,65,000, ਦੂਸਰਾ ਇਹਦਾ ਰੇਟ ਹੈ ਜੀ 1,15,000। 86,996 63,242 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਤੇ ਅੱਗੇ ਗੱਲ ਕਰਦੇ ਹਾਂ ਜੀ ਵੱਡੇ ਟਾਇਰ ਵਿਕਾਊ ਨੇ 12,428 ਦੇ 40 ਪੈਸੇ, ਏਰੀਆ ਜੀ ਮਹਿਲਪੁਰ, ਰੇਟ 7,000, 97,813 62,428 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਤੇ ਅੱਗੇ ਜੀ ਗਾਂ ਵਿਕਾਊ ਹੈ, ਦੁੱਧ ਹੈਗਾ ਜੀ 22 ਲੀਟਰ, ਗਰੰਟੀ ਹੈ, ਏਰੀਆ ਜੀ ਪਿੰਡ ਕੋਟ ਵਕਤੂ, ਰੇਟ 65,000 ਹੈ। 94,644 79,204 ਇਸ ਨੰਬਰ ਤੇ ਫੋਨ ਕਰਕੇ ਗਾਂ ਤੁਸੀਂ ਖਰੀਦ ਸਕਦੇ ਹੋ। ਤੇ ਅੱਗੇ ਗੱਲ ਕਰਦੇ ਹਾਂ ਜੀ ਰਿਟਸ ਗੱਡੀ ਵਿਕਾਊ ਆ 2016 ਮਾਡਲ ਹੈ, ਰੇਟ ਹੈਗਾ ਜੀ 3 ਲੱਖ, ਏਰੀਆ ਮਲਕਾਣਾ ਤਲਵੰਡੀ ਸਾਬੋ। 97,802 68 ਪੂਰਾ 100 ਇਸ ਨੰਬਰ ਤੇ ਫੋਨ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਤੇ ਅੱਗੇ ਗੱਲ ਕਰਦੇ ਹਾਂ ਜੀ JCB ਵਿਕਾਊ ਹੈ ਜੀ 2013 ਮਾਡਲ ਹੈ, ਰੇਟ ਹੈਗਾ 8 ਲੱਖ, ਏਰੀਆ ਸ਼ਹਿਰ ਧੂਰੀ। 98,556 098,94 ਇਸ ਨੰਬਰ ਤੇ ਫੋਨ ਕਰਕੇ JCB ਤੁਸੀਂ ਖਰੀਦ ਸਕਦੇ ਹੋ। ਅੱਗੇ ਹੈ ਜੀ 12.5 ਦੀ ਸਮਰਸੀਬਲ ਮੋਟਰ ਵਿਕਾਊ ਹੈ ਜੀ 3 ਸਟੇਜ, ਏਰੀਆ ਮੋਗਾ। 62,835 44,594 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੋਟਰ ਨੂੰ ਖਰੀਦ ਸਕਦੇ ਹੋ। ਤੇ ਅੱਗੇ ਗੱਲ ਕਰਦੇ ਹਾਂ ਜੀ 7 ਫੁੱਟ ਗੁਰਵਾਸ ਦਾ ਰੋਟਾਵੇਟਰ ਵਿਕਾਊ ਹੈ 2018 ਮਾਡਲ ਹੈ, 86,000, ਰੇਟ ਹੈ, ਏਰੀਆ ਨੇੜੇ ਪਾਇਲ। 98,775 88,118 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਤੇ ਅੱਗੇ ਹੈ ਜੀ ਸਵਰਾਜ 855 ਟਰੈਕਟਰ ਵਿਕਾਊ ਹੈ, ਮਾਡਲ ਹੈ ਜੀ 1993, ਏਰੀਆ ਜੀ ਪਿੰਡ ਰਾਮਗੜ੍ਹ ਸੰਧੂਆ ਸੰਗਰੂਰ। 1,55,000, ਰੇਟ ਹੈ 98,760 86,433 ਅੱਗੇ ਸਵਰਾਜ ਟਰੈਕਟਰ ਵਿਕਾਊ 855 2002 ਮਾਡਲ, ਰੇਟ ਹੈ ਜੀ 2,75,000, ਏਰੀਆ ਪਿੰਡ
ਬੈਂਸ ਨੂਰਪੁਰ ਵੇਦੀ 9501258453 ਇਸ ਨੰਬਰ ਤੇ ਖਰੀਦ ਸਕਦੇ ਹੋ। ਅੱਗੇ ਹੈ ਜੀ Vivo Y83 Pro ਮੋਬਾਈਲ ਵਿਕਾ हुआ 4Y64 रेट 9000 85 580 44 339 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਫੋਨ ਨੂੰ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ। ਅੱਗੇ ਹੈ ਜੀ सोनालिका 60 ट्रैक्टर विका हुआ 2009 मॉडल है। एरिया जी गैले वाला रेट हैगा 2,85,000 HR नंबर है 50% टायर ने 98,883 41,956। अगे है जी KS मशीन विका हुआ 61 इंच 3 पखे रेट हैगे 1,88,000। एरिया जी पिंड चीमा संगरूर 98,777 70,769। अगे हैगा जी बुलेट विका हुआ 2008 मॉडल। एरिया काले वाली मंडी सिरसा हरियाणा रेट 1,90,531 इस नंबर ते फोन करके तुसी बुलेट नु खरीद सकते हो। अगे है जी 14 तकियां विका हुआ। एरिया जी पिंड बूरे वाल जलंधर रेट हैगा 16,000 84,373 38,738 ते दूसरा नंबर है जी 62,845 34,811 इस नंबर ते फोन करके तुसी खरीद सकते हो। ਜ਼ਮੀਨ ਵਿਕਾਊ ਆ ਜੀ 3 ਕਿੱਲੇ 1 ਕਨਾਲ 10 ਮਰਲੇ ਥਾਂ। ਉਹ ਸਕੂਲ ਗੁਰਦੁਆਰਾ ਤੇ ਸਕੂਲ ਆ, ਉੱਥੋਂ ਸਿੱਧਾ ਰੋਡ ਆ ਰਿਹਾ। ਆ ਪਿੱਛੇ ਵੀ ਜ਼ਮੀਨ ਆ ਤੇ ਇੱਧਰ ਆ ਮੋਟਰ ਤੋਂ ਲੈ ਕੇ ਆ ਰੋਡ ਜਿਹੜਾ ਆ ਰਿਹਾ ਰਸਤਾ ਇੱਥੇ ਨਾਲ ਨਾਲ ਜਾ ਕੇ 72 ਕਰਮਾ ਰੋਡ ਨੂੰ ਜ਼ਮੀਨ ਲੱਗਦੀ ਆ। ਤੇ ਇਹ ਸਾਰੀ ਵਿਕਾਊ ਆ ਤੇ ਆ 10 ਹਾਰਸ ਪਾਵਰ ਦੇ ਵਿੱਚ ਮੋਟਰ ਲੱਗੀ ਹੋਈ ਆ ਤੇ ਕੋਠੀ ਵਿੱਚ ਪਈ ਹੋਈ ਆ। ਤੇ ਇਹ ਸਾਰੀ ਜ਼ਮੀਨ ਜਿਹੜੀ ਆ ਵਿਕਾਊ ਆ ਤੇ ਇਹਦੇ ਘੱਟ ਤੋਂ ਘੱਟ ਵੀ 72 ਲੱਖ ਦੇ ਵਿੱਚ ਛੱਡਣ ਨੂੰ ਅਸੀਂ ਤਿਆਰ ਆ। ਤੇ ਪਿੱਛੇ 3 ਕਿੱਲੇ 1 ਕਨਾਲ 10 ਮਰਲੇ ਥਾਂ। ਉਹ ਸਾਹਮਣੇ ਖੰਭੇ ਤੱਕ ਜ਼ਮੀਨ ਆ। ਉੱਧਰ ਹੈਗੀ ਆ ਉਹ ਜਿੱਥੇ ਝੋਨਾ ਨਵਾਂ ਲੱਗਾ ਹੋਇਆ ਉਦੋਂ ਉਰਲੇ ਪਾਸੇ ਹਰਾ ਹਰਾ ਝੋਨਾ ਆਪਣਾ ਹੀ ਹੈ ਸਾਰਾ। ਆ ਨਾਲ ਨਾਲ ਸਾਰਾ ਝੋਨਾ ਜਾ ਰਿਹਾ, ਇਹ ਸਾਰਾ ਆਪਣਾ ਹੀ ਆ। ਤੇ ਛੱਤ ਦੇ ਉੱਤੇ ਮੈਂ ਚੜਿਆ ਹੋਇਆ ਤੇ ਇਹ ਜ਼ਮੀਨ ਪੈਂਦੀ ਹੈ ਜੀ ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ, ਸਬ ਤਹਿਸੀਲ ਮਹਿਤਪੁਰ ਅਤੇ ਪਿੰਡ ਲੋਹਗੜ੍ਹ ਗੋਬਿੰਦਪੁਰ ਦੇ ਵਿੱਚ। ਤੇ ਇਹ ਸਾਰੀ ਜ਼ਮੀਨ ਪੰਜਾਬ ਦੇ ਵਿੱਚ ਪੈਂਦੀ ਆ। ਉਹ ਸਾਹਮਣੇ ਤੱਕ ਜ਼ਮੀਨ ਆ। ਆ ਵੱਡੀ ਸ਼ੈੱਡ ਪਾਈ ਹੋਈ ਆ। ਮੈਂ ਛੱਤ ਦੇ ਉੱਪਰ ਖੜਾ, ਕੋਠੀ ਦੇ ਉੱਪਰਲੇ ਪਾਸੇ, ਤੇ ਉਹ ਸਾਰੀ ਦਿਖਦੀ ਆ ਸਾਹਮਣੇ। ਤੇ ਸ਼ੈੱਡ ਦੇ ਅਗਲੇ ਪਾਸੇ ਦਰਖਤ ਲੱਗੇ ਹੋਏ ਨੇ ਤੇ ਕੋਠੀ ਆ। 2000 ਸਕੁਅਰ ਫੁੱਟ ਵਿੱਚ ਕੋਠੀ ਪਾਈ ਹੋਈ ਆ। ਤੂੜੀ ਵਾਲੀ ਸ਼ੈੱਡ, ਡੰਗਰਾਂ ਵਾਲੀਆਂ ਸ਼ੈੱਡਾਂ ਤੇ ਆ ਕੋਠੀ ਦਾ ਅੰਦਰਲਾ ਹਿੱਸਾ ਵੀ ਤੁਸੀਂ ਦੇਖ ਸਕਦੇ ਆ। ਤੇ ਆ 2 ਬੈਡਰੂਮ ਨੇ, 2 ਬੈਡਰੂਮ ਦੇ ਵਿੱਚ ਬਾਥਰੂਮ ਆ, ਵੱਡਾ ਕਿਚਨ ਹੈ ਇਹ ਸਾਰਾ। ਤੇ ਉਹ ਗੇਟ ਲੱਗਾ ਆ ਤੇ ਵਿਹੜਾ ਵੀ ਚੰਗਾ ਖੁੱਲਾ ਆ। ਆ ਸ਼ੈੱਡ ਆ ਤੇ ਇਹਦੇ ਨਾਲ ਮੈਂ ਤੁਹਾਨੂੰ ਇਹਦੇ ਤੇ ਨੰਬਰ ਵੀ ਸਕਰੀਨ ਤੇ ਦੇ ਦਿੰਦਾ ਆ ਜਿਹੜਾ ਨੰਬਰ ਆ ਇਹ ਤੁਸੀਂ ਨੋਟ ਕਰ ਲਓ ਜੀ। ਇਸ ਨੰਬਰ ਤੇ ਕੰਟੈਕਟ ਕਰ ਸਕਦੇ ਆ। ਜਿਹੜਾ ਵੀ ਮੇਰਾ ਵੀਰ ਜ਼ਮੀਨ ਦਾ ਚਾਹਵਾਨ ਹੋਵੇ ਤੇ ਸਾਰੀ ਜ਼ਮੀਨ 72 ਲੱਖ ਦੇ ਵਿੱਚ ਛੱਡਾਂਗੇ। ਮੰਗਣ ਨੂੰ ਭਾਵੇਂ ਅਸੀਂ 75 76 77 ਸਾਰਾ ਕੁਝ ਮੰਗੀ ਜਾਈਏ, ਪਰ 72 ਲੱਖ ਦੇ ਵਿੱਚ ਅਸੀਂ ਜ਼ਮੀਨ ਛੱਡ ਦਾਂਗੇ। ਬਾਹਰਲਾ ਏਰੀਆ ਆ, ਡੰਗਰਾਂ ਵਾਲਾ, ਪਸ਼ੂਆਂ ਵਾਲਾ, ਤੇ ਉਹ ਮਸ਼ੀਨ ਟੋਕਾ ਆ, ਤੂੜੀ ਵਾਲੀ ਸ਼ੈੱਡ ਆ, ਸਾਰਾ ਟੋਕਾ ਟਾਕਾ ਉਹਦੇ ਅੰਦਰ ਹੀ ਆ। ਡੰਗਰਾਂ ਪਸ਼ੂਆਂ ਵਾਲੀ ਸਾਰਾ ਕੁਝ ਇੱਧਰ ਆ। ਅਤੇ ਆਹ ਕੋਠੀ ਪਈ ਹੋਈ ਆ ਤੇ ਤੁਹਾਨੂੰ ਕੋਠੀ ਦੇਖ ਸਕਦੇ ਹੋ ਤੁਸੀਂ। ਸ਼ੈੱਡ ਆ ਇੱਧਰ ਡੰਗਰਾਂ ਵਾਲਾ ਤੇ ਆਹ ਕੋਠੀ ਆ ਤੇ ਆਹ ਗੇਟ ਲੱਗਾ ਹੋਇਆ, ਇੰਟਰਲੌਕ ਪਿਆ ਇੱਥੇ ਅਗਲੇ ਪਾਸੇ ਲਾਉਣ ਨੂੰ। ਤੇ ਆਹ ਜ਼ਮੀਨ ਆ ਤੇ ਉਹ ਦੂਸਰੇ ਬੰਦੇ ਦੀ ਮੋਟਰ ਆ, ਮੇਰੀ ਮੋਟਰ ਆ ਸਾਹਮਣੇ ਘਰ ਦੇ ਕੋਲ ਆ। ਆਹ ਜ਼ਮੀਨ ਸਾਰੀ ਆਪਣੀ ਜ਼ਮੀਨ ਆ।
ਸਾਹਮਣੇ ਤੇ ਜਿਹੜੀ ਕਿ ਰਸਤੇ ਨੂੰ 72 ਕਰਮਾਂ ਲੱਗ ਰਹੀ ਆ ਉਹ ਖੰਭੇ ਤੱਕ, ਤੇ 1.5 ਕਿੱਲਾ ਉਧਰਲੀ ਸਾਈਡ ਤੇ ਪੈਂਦੀ ਆ। ਤੇ ਇਹ ਸਾਰੀ ਜ਼ਮੀਨ ਜਿਹੜੀ ਵਿਕਾਊ ਆ। ਕਿਸੇ ਨੇ ਵੀ ਕੰਟੈਕਟ ਕਰਨਾ ਹੋਵੇ ਤੇ ਇਸ ਨੰਬਰ ਦੇ ਉੱਤੇ ਤੁਸੀਂ ਕਰ ਸਕਦੇ ਆ, ਚਾਹੇ ਜ਼ੂਮ ਕਰਕੇ ਦੇਖ ਲਿਓ। ਤੇ ਆਹ ਨੰਬਰ ਆ ਮੇਰਾ 8264480482। ਜ਼ਮੀਨ ਵਿਕਾਊ ਪੰਜਾਬ ਦੇ ਵਿੱਚ, ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ, ਸਬ ਤਹਿਸੀਲ ਮਹਿਤਪੁਰ, ਪਿੰਡ ਲੋਹਗੜ੍ਹ ਗੋਬਿੰਦਪੁਰ। ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਆ। ਤੇ ਕੱਲ੍ਹ ਦਾ ਦਿਨ ਕੰਟੈਕਟ ਨਹੀਂ ਕਰਨਾ, ਕੱਲ੍ਹ ਨੂੰ ਕਿ 13 ਤਰੀਕ ਨੂੰ ਨਹੀਂ ਕੰਟੈਕਟ ਕਰਨਾ, ਉਸ ਤੋਂ ਬਾਅਦ ਕਰ ਸਕਦੇ ਆ ਕਿਉਂਕਿ ਮੈਂ ਕੋਰਟ ਵਿੱਚ ਹੋਣਾ ਹੈ ਉੱਥੇ। ਆਹ ਮੋਟਰ ਵੀ ਦੇਖ ਸਕਦੇ ਆ ਗੇਟ ਦੇ ਅਗਲੇ ਪਾਸੇ, ਮੈਂ ਬਾਹਰ ਆ ਗਿਆ। ਤੇ ਉਹ ਰਸਤਾ ਜਾ ਰਿਹਾ ਵਾ, ਉੱਥੋਂ ਲਾ ਕੇ ਇੱਥੇ ਤੱਕ ਜ਼ਮੀਨ ਆ। ਤੇ ਆਹ ਮੇਰੀ ਆਪਣੀ ਮੋਟਰ ਆ, 10 horsepower ਦੀ ਮੋਟਰ ਲੱਗੀ ਹੋਈ ਹੈ ਵਿੱਚ। ਤੇ ਇਹ ਸਾਰੀ ਜ਼ਮੀਨ ਵਿਕਾਊ ਆ। ਜੇ ਕੋਈ ਮੇਰਾ ਵੀਰ ਇੰਟਰਸਟਡ ਜ਼ਮੀਨ ਲੈਣ ਲਈ ਤਾਂ ਉਹ ਫੋਨ ਕਰ ਸਕਦਾ। ਤੇ ਆਹ ਝੋਨਾ ਲੱਗਿਆ ਹੋਇਆ ਹੁਣ, ਚੰਗਾ ਤਕੜਾ ਵਧੀਆ ਭਾਰੀ ਜ਼ਮੀਨ ਆ, ਕਿਸੇ ਵੱਲੋਂ ਕੋਈ ਕਮੀ ਨਹੀਂ ਜ਼ਮੀਨ ਦੇ ਵਿੱਚ। ਤਾਂ ਵਿੱਚ ਥੋੜ੍ਹਾ ਜਿਹਾ ਮਸਤੱਕਰ ਖਾਤਾ ਹੈਗਾ ਆ, ਉਹ ਸਾਰੇ ਸਹਿਮਤ ਆ, ਜਦੋਂ ਮਰਜ਼ੀ ਕਰ ਸਕਦੇ ਨੇ, ਇਹੋ ਜਿਹੀ ਕੋਈ ਚੱਕਰ ਨਹੀਂ ਹੈਗਾ। ਤੁਸੀਂ ਫਰਦ ਜਦੋਂ ਮਰਜ਼ੀ ਦੇਖ ਸਕਦੇ ਆ। ਤੇ ਤੁਰੰਤ ਰਜਿਸਟਰੀ ਕਰਾ ਕੇ ਆਪਾਂ ਤੁਹਾਨੂੰ ਲਿਖਤੀ ਰੂਪ ਵਿੱਚ ਕਬਜ਼ਾ ਦੇ ਦਾਂਗੇ। ਠੇਕੇ ਵਾਲੇ ਨਾਲ ਕੰਟੈਕਟ ਵੀ ਕਰਵਾ ਸਕਦੇ ਆ। ਜੇ ਤੁਸੀਂ ਉਸੇ ਨੂੰ ਠੇਕੇ ਦੇਣੀ ਹੋਊਗੀ ਤਾਂ ਵੀ ਠੀਕ ਆ, ਤੇ ਨਹੀਂ ਤਾਂ ਤੁਹਾਨੂੰ ਝੋਨਾ ਵੱਢ ਕੇ ਜ਼ਮੀਨ ਖਾਲੀ ਮਿਲ ਜੂਗੀ। ਤੇ ਲਿਖਤੀ ਰੂਪ ਵਿੱਚ ਠੇਕੇ ਵਾਲੇ ਵੱਲੋਂ ਵੀ ਮੇਰੇ ਵੱਲੋਂ ਵੀ ਕਬਜ਼ਾ ਲਿਖ ਕੇ ਦਿੱਤਾ ਜਾਵੇਗਾ। ਤੇ ਇਹ ਰਜਿਸਟਰੀ ਹੁਣ ਤੁਰੰਤ ਹੀ ਕਰਾ ਦਿੱਤੀ ਜਾਵੇਗੀ, ਜਿਸ ਦਿਨ ਸੌਦਾ ਹੋ ਗਿਆ ਨਾਲ ਹੀ ਰਜਿਸਟਰੀ। ਤੇ ਕੋਠੀ ਦਾ ਕਬਜ਼ਾ ਵੀ ਤੁਹਾਨੂੰ ਤੁਰੰਤ ਦੇ ਦਿੱਤਾ ਜਾਵੇਗਾ। ਇਹ ਆ ਭਾਈ ਜ਼ਮੀਨ। ਤੇ ਜੇ ਮੇਰਾ ਕੋਈ ਵੀਰ ਇੰਟਰਸਟਡ ਹੈਗਾ ਤਾਂ ਉਹ ਲੈ ਸਕਦਾ। ਆਹ ਗੇਟ ਲੱਗਾ ਹੈ, ਵੱਡਾ 12 ਫੁੱਟ ਦਾ ਗੇਟ ਲੱਗਾ। ਇੱਧਰਲੇ ਪਾਸੇ ਜਗ੍ਹਾ ਖਾਲੀ ਹੋਈ ਆ, ਜਿਹੜੀ ਕਿਤੇ ਬਾਹਰ ਕਿਤੇ ਬਾਥਰੂਮ ਬਣਾ ਸਕਦੇ ਆ। ਉਹਦਾ ਅੰਦਰ ਅਟੈਚ ਬਾਥਰੂਮ ਨੇ ਕੋਠੀ ਦੇ ਵਿੱਚ, ਤੇ ਬਾਹਰ ਵੀ ਬਾਥਰੂਮ ਬਣਾ ਸਕਦੇ ਆ ਤੁਸੀਂ। ਤੇ ਅਗਲੇ ਪਾਸੇ ਵੀ ਜਗ੍ਹਾ ਖਾਲੀ ਆ, ਉੱਧਰ ਸ਼ੈੱਡ, ਬਾਹਰਲੇ ਪਾਸੇ ਵੀ ਸ਼ੈੱਡ ਬਣ ਸਕਦੀ ਆ ਟਰੈਕਟਰ ਲਈ, ਟਰਾਲੀ ਵਾਸਤੇ ਅਤੇ ਗੱਡੀ ਗੁੱਡੀ ਵਾਸਤੇ ਵੀ ਜਗ੍ਹਾ ਸਾਰੀ ਮਿਲ ਕੇ ਛੱਡੀ ਹੋਈ ਆ। ਇਹ ਸੀਗੀ ਸਾਡੀ ਜ਼ਮੀਨ। ਤਾਂ ਹੁਣ ਪਿਓਰ ਬਰੀਡ ਆ ਵੀਰੇ।